Hello guys, once again I'm with you. Today I am going gel nail paint. ਅੱਜ ਆਪਾਂ ਲਗਾਵਾਂਗੇ ਜੈਲ ਨੇਲ ਪੇਂਟ ਵੀ ਤੁਸੀਂ ਘਰ ਵਿੱਚ ਸਮ ਟਾਈਮ ਲੋਕ ਪੁੱਛਦੇ ਆ ਕਿ ਮੈਮ ਵੀ ਡਰਾਇਰ ਕਿੰਨਾ ਟਾਈਮ ਕਰਨਾ ਵਾ ਜਾਂ ਨੇਲ ਪੇਂਟ ਕਿਵੇਂ ਅਪਲਾਈ ਹੋਣੀ ਆ ਜੈਲ ਨੇਲ ਪੇਂਟ ਆਪਾਂ ਸਟਾਰਟਿੰਗ ਟੂ ਐਂਡ ਤੱਕ ਦੇਖਣਾ ਪੂਰੀ ਵੀਡੀਓ ਫਿਰ ਮੈਂ ਤੁਹਾਨੂੰ ਦੱਸੂਗੀ ਵੀ ਫਸਟ ਆਫ ਆਲ ਤੁਸੀਂ ਕੀ ਅਪਲਾਈ ਕਰਨਾ ਲਾਸਟ ਤੇ ਕੀ ਅਪਲਾਈ ਕਰਨਾ ਤੇ ਪ੍ਰੋਪਰ ਕਿਵੇਂ ਲਗਾਉਣੀ ਆ ਸੋ ਲੈਟਸ ਸਟਾਰਟ ਇਟ ਬਿਫੋਰ ਯੂ ਅਪਲਾਈ ਯੂਅਰ ਨੇਲਸ ਬੇਸ ਜੈਲ ਨੇਲ ਪਾਲਿਸ਼ ਸ਼ੁਰੂ ਕਰਨ ਤੋਂ ਪਹਿਲਾਂ ਨੇਲ ਪੇਂਟ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਨੇਲਸ ਦੇ ਉੱਪਰ ਬੇਸ ਜੈਲ ਅਪਲਾਈ ਕਰਨੀ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਹੁਣ ਤੁਸੀਂ ਦੇਖ ਸਕਦੇ ਹੋ ਮੈਂ ਬੇਸ ਜੈਲ ਅਪਲਾਈ ਕਰਨ ਜਾ ਰਹੀ ਹਾਂ ਆਪਣੇ ਨੇਲਸ 'ਤੇ ਸੋ ਬਹੁਤ ਜ਼ਿਆਦਾ ਥਿਨ ਕੋਟ ਲੈਣਾ ਆਪਾਂ ਥਿਕ ਨਹੀਂ ਅਪਲਾਈ ਕਰਾਂਗੇ ਲਾਈਕ ਦਿਸ ਹੁਣ ਇਹਨੂੰ ਨੇਲ ਪੇਂਟ ਡਰਾਈ ਕਰਾਂਗੇ start just 6500 ਸੇਮ ਇਸੇ ਤਰ੍ਹਾਂ ਦੂਜੇ ਹੈਂਡ ਤੇ ਵੀ ਨਾਲ ਕਰਾਂਗੇ ਆਪਾਂ ਨੈਕਸਟ ਆਪਾਂ ਕਲਰ ਸ਼ੇਡ ਅਪਲਾਈ ਕਰਾਂਗੇ ਇਸ ਕਲਰ ਮੈਰੂਨ ਲਾਈਕ subscribe ਅਪਲਾਈ ਕਰਨ ਦਾ ਮੈਥਡ ਦੇਖ ਲਓ press bell icon ਬਹੁਤ ਥਿਨ ਲੇਅਰ ਅਪਲਾਈ ਕਰਾਂਗੇ notifications ਜਿਹੜੀ ਐਕਸਟਰਾ ਨੂੰ ਨਾਲ ਦੀ ਨਾਲ ਕਲੀਨ ਕਰੋ ਇਫ ਅਗਰ ਤੁਸੀਂ ਕਲੀਨ ਨਹੀਂ ਕੀਤਾ ਤਾਂ ਇਦਾਂ ਹੀ ਤੁਹਾਡੀ ਸਕਿਨ ਦੇ ਉੱਪਰ ਡਰਾਈ ਹੋ ਜੂਗੀ many type of hairstyle video on this channel engagement of party look ਇਸ ਫਿੰਗਰ ਤੇ ਜਿਹੜੀ ਮੇਰੇ ਫਿੰਗਰ ਛੱਡੀ ਹੈ ਉਸ ਫਿੰਗਰ ਤੇ ਮੈਂ ਗਲਿਟਰ ਵਾਲੀ ਨੇਲ ਪੇਂਟ ਅਪਲਾਈ ਕਰੂੰਗੀ ਦੇਖ ਸਕਦੇ ਹੋ ਤੁਸੀਂ ਸਿਲਵਰ ਗਲਿਟਰ ਇਹਨੂੰ ਆਪਾਂ ਨਾਲ ਦੀ ਨਾਲ ਡਰਾਈ ਕਰਾਂਗੇ ਹੁਣ ਆਪਾਂ ਡਬਲ ਕੋਟ ਅਪਲਾਈ ਕਰਾਂਗੇ ਹੁਣ ਪ੍ਰੋਪਰ ਫਿਨਿਸ਼ਿੰਗ ਦਿੰਦੇ ਹੋਏ I hope you enjoy this video ਇਸੇ ਤਰ੍ਹਾਂ ਆਪਾਂ ਫਿੰਗਰ ਤੇ ਵੀ ਡਬਲ ਕੋਟ ਕਰਾਂਗੇ extra clean with your nails 60 ਸੈਕਿੰਡ ਤੇ ਦੁਬਾਰਾ ਆਪਾਂ ਇਹਨੂੰ ਟਰਾਈ ਕਰਾਂਗੇ ਜਦੋਂ ਤੁਹਾਡੀ ਨੇਲ ਪੇਂਟ ਡਰਾਈ ਹੋ ਜਾਵੇ ਦੈਨ ਲਾਸਟ ਸਟੈਪ ਆਪਣਾ ਵਾ ਟੌਪ ਕੋਡ ਹੁਣ ਆਪਾਂ ਇਸ ਤੋਂ ਬਾਅਦ ਟੌਪ ਕੋਡ ਅਪਲਾਈ ਕਰਾਂਗੇ bridal makeup start just 6500
subscribe Acrylic beauty tips. Press bell icon for more notifications. ਇਹਨੂੰ ਵੀ ਆਪਾਂ 60 ਜਾਂ 90 ਸੈਕਿੰਡ ਤੇ ਟਰਾਈ ਕਰਾਂਗੇ। Guys, look at this, it's done. I hope Many you like type this of video. video on For more videos, subscribe my YouTube this channel. channel Acrylic Beauty Tips. Bye bye guys. Thank you so for watching. Look guys, this looks so pretty. Do subscribe my YouTube channel Acrylic Beauty Tips. engagement and Press party look. the icon for more video. Thank you so much for watching. Bye bye guys.